20 ਬੰਗਲਾਦੇਸ਼ੀਆਂ ਨੂੰ ਕੀਤਾ ਗਿਆ ਡਿਪੋਰਟ। ਬੀਤੇ ਲੰਘੇ ਦਿਨ ਅਸਮ ਦੇ ਕਰੀਮਗੰਜ ਤੋਂ 20 ਬੰਗਲਾਦੇਸ਼ੀਆਂ ਨੂੰ ਬੰਗਲਾਦੇਸ਼ ਡਿਪੋਰਟ ਕੀਤਾ ਗਿਆ। ਇਹ ਲੋਕ ਕਾਫੀ ਸਮੇਂ ਤੋਂ ਭਾਰਤ ਵਿੱਚ ਬੰਦ ਸਨ। ਇਹ ਗੈਰ ਕਾਨੂੰਨੀ ਤਰੀਕੇ ਨਾਲ ਭਾਰਤ ਵਿੱਚ ਦਾਖਲ ਹੋਏ ਸਨ। ਆਊਟ ਆਫ 20 ਪਰਸਨਲ 1 ਵਾਸ ਫੀਮੇਲ ਐਂਡ 19 ਵਾਸ ਮੇਲ। ਇਹ ਲੋਕ 2017 ਸੇ ਹੈ ਜੇਲ ਮੇ। 6 ਮਹੀਨਾ 6 ਮਹੀਨਾ ਜੇਲ ਹੋਆ ਥਾ, ਬਾਅਦ ਮੇ ਇਨ ਲੋਕ ਕੋ ਡਿਟੈਂਸ਼ਨ ਕੈਂਪ ਮੇ ਰੱਖਾ ਗਿਆ। ਔਰ ਬਾਈ ਦਿਸ ਟਾਈਮ ਇਹ ਬੰਗਲਾਦੇਸ਼ ਗਵਰਨਮੈਂਟ ਕੇ ਸਾਥ ਇਹ ਸਭ ਜੋ ਇਹ ਹੈ ਕਰਸਪੋਂਡੈਂਸ ਹੈ ਉਹ ਸਭ ਕੀਆ ਗਿਆ। ਔਰ ਬਾਅਦ ਮੇ ਅਸਿਓਰਡ ਅਸ ਐਂਡ ਦੇ ਕੇਪ ਟ੍ਰੈਵਲ ਪਰਮਿਟ। ਔਰ ਅਕੋਰਡਿੰਗਲੀ ਟੂਡੇ ਵੀ ਹੈਵ ਸੈਂਡ ਦਿਸ 20 ਪੀਪਲ ਬਾਈ ਦਿਸ ਸੁਧਾਰਕੰਡੀ ਗੇਟ ਇਮੀਗ੍ਰੇਸ਼ਨ ਸੈਂਟਰ। ਦੇ ਹੈਵ ਸੈਂਡ ਐਂਡ ਬੰਗਲਾਦੇਸ਼ ਪੁਲਿਸ ਐਂਡ ਬੰਗਲਾਦੇਸ਼ ਬੋਰਡਰ ਗਾਰਡਸ ਆਲ ਹੈਵ ਦੇ ਆਰ ਕੋਰਡੀਅਲ ਐਂਡ ਦੇ ਹੈਵ ਰਿਸੀਵ ਆਲ ਦੀ ਬੰਗਲਾਦੇਸ਼ ਨੈਸ਼ਨਲ ਵਿਦਆਊਟ ਐਨੀ ਹੈਜੀਟੇਸ਼ਨ। ਐਂਡ ਵੀ ਆਰ ਆਲਸੋ ਹੈਪੀ ਟੂ ਸੈਂਡ ਦੈਮ ਟੂ ਦੇਅਰ ਸਟੇਟ ਟੂ ਦੇਅਰ ਕੰਟਰੀ ਐਂਡ ਦੇ ਆਰ ਆਲਸੋ ਆਲ ਪੀਪਲ ਆਰ ਹੈਪੀ ਟੂ ਡੇ ਦੇ ਆਰ ਅਲਾਊਡ ਟੂ ਗੋ ਦੇਅਰ। ਭਾਈ ਇਹ ਪਾਸ ਅੱਛੇ ਨਹੀਂ ਰਹੇ ਤੁਹਾਡੇ ਆਜਾ।